तो मोटो कस्टम पे आज हमारे पास आई कावासाकी Z1000 सर्विस होने, जो कि बहुत रेयर बाइक है। तो चले इसकी सर्विस स्टार्ट करते हैं। ਲੋਕੀ ਸਾਡੇ ਕੋਲੋਂ ਸਿੱਖੋ ਹੁਣ ਸਾਨੂੰ ਦੇਣ ਮੱਤਾਂ ਸਾਨੂੰ ਕਿੰਨਾ ਕੁਝ ਦੇ ਗਈਆਂ ਨੀ ਮਿੱਟੀ ਦੀਆਂ ਬੱਟਾਂ ਹੋ ਲੰਗੇ ਤੇਰਾ ਯਾਰ ਮਾਰ ਕੈਮਰਾ ਫਲੈਸ਼ ਹੁਣ ਖਿੱਚਦੇ ਨੇ ਫੋਟੋ ਕਦੇ ਖਿੱਚਦੇ ਸੀ ਲੱਤਾਂ ਇਹਦੀ ਅੱਖ ਨਾ ਲੱਗੇ ਵੇ ਜੱਦੀ ਮਰੀ ਤੇਰੇ ਉੱਤੇ ਸਾਨੂੰ ਸਿੱਧਾ ਨੇ ਬਣਾ ਗਏ ਨੀ ਹਾਲਾਤ ਸਾਡੇ ਪੁੱਠੇ ਤੂੰ ਤਾਂ ਹੁਣੇ ਤੰਗ ਆ ਗਈ ਬੀਬਾ ਨੀਂਦਰਾਂ ਉਡਾ ਕੇ ਸਾਨੂੰ ਕਈ ਸਾਲ ਹੋ ਗਏ ਨਹੀਂ ਉਹ ਚੰਗੀ ਤਰ੍ਹਾਂ। तो ये डाल दिया हमने बाइक में इंजन ऑयल और उसके बाद की हमने चेन क्लीन, उसके बाद लगाई गई हमने इसमें न्यू टेल टाइडी। तो लुक चेक कर सकते हैं आप।